हाँ जी, वाहिगुरु जी का खालसा, वाहिगुरु जी की फतेह। अज आप पहुँचे हैं जी नंगल कलां की धरती से। तो अज इतने 30 साल बाद कबूतरबाजी होने जा रही है। तो आप हम देखा कि इतने पंजाब के किहड़े किहड़े नामी खिडारी पहुँच रहे हैं। जो ये जगह तुसी देख रहे हो, ये हनुमान मंदिर है नंगल कलां का, जिथे अज बाजी के ओले लगनगे कबूतरां दे। बाजी की सारी मूवमेंट तुम दसांगे नाल दी नाल। ते 5:30 हो चुके ने ते खिलाड़ी आने शुरू हो गए ने। ਵੀਰਾਂ ਵੱਲੋਂ ਬਹੁਤ ਸੋਹਣਾ ਪ੍ਰਬੰਧ ਕੀਤਾ ਗਿਆ ਹੈ, ਚਾਹ ਦਾ, ਪਾਣੀ ਦਾ, ਲੰਗਰ ਦਾ। ਅਤੇ ਤੁਹਾਨੂੰ ਦੱਸਿਆ ਜਾਵੇ ਕਿ ਬਾਜੀ ਵਿੱਚੋਂ ਕੋਈ ਪੈਸਾ ਨਹੀਂ ਕੱਟਿਆ, ਸਾਰਾ ਲੰਗਰ, ਸਾਰਾ ਖਾਣ ਪੀਣ ਦਾ ਸਮਾਨ ਵੀਰਾਂ ਨੇ ਆਪਣੇ ਕੋਲੋਂ ਹੀ ਕੀਤਾ ਹੈ। गोला बैठना नहीं बनावा कोई नहीं, चक्कर ना बनो आके तो खड़े हो ना, तो ही ना ना पत्ते बड़े हो जी सुन के मिला अगला अगले को रिपीट नहीं अगले को बहुत ही होंगी है ना वे बड़ा रेंज कट लाँगे पता नहीं यार पिंड बहुत बड़ा ना बगैर पता कर आए जी ਨਾਲੇ ਇਹਦੇ ਨਾਲ ਹੋਇਆ ਫੋਕਸ ਵੱਧ ਵੱਜੂ ਆਪਾਂ ਉਧਰ ਬਹਿ ਜਾਣਾ ਕੌਣ ਥੱਲੇ ਰੇਤੀ ਜੋ ਰੱਖ ਲੈ ਰੇਤੀ ਜਾ ਕੇ ਆਪਾਂ ਮੇਰੀ ਹਾਲਤ ਵੀ ਵੱਖ ਕਾ ਤੇ ਤਾਂ ਰੱਖ ਲੈ ਫਿਰ ਇਧਰ ਬਹਿ ਜਾ ਵੀਹ ਮਿੰਟ 25 ਮਿੰਟ
ਦੇਖਦੇ ਹੋ ਨੋ ਕਾ ਤੂੰ ਕਰਾਂ ਉੱਠ ਥੋੜਾ ਕੀ ਹੋ ਗਿਆ ਕਾਪੀ ਵਾਲਿਆਂ ਕੁਰਸੀ ਕਰਦੇ ਪੈਣਾ ਸੀ ਯਾਰ ਕਾਪੀ ਵਾਲਿਆਂ ਨੇ ਵੀ ਵਧੀਆ ਵਧੀਆ ਵਜਨ ਕਰਾਈ ਮੁੰਡੇ ਨੇ दबके दबना नहीं आया पानी हो रहा है सरपंच अपने तो कह कपड़े लगन जाने का पहला नहीं जानता था ये तो नवा ਮਾਨਸਾਲਾ ਉਹ ਵੀਡੀਓ ਚਾਹੀ ਜਾਂਦਾ ਪਤਾ ਨੀ ਆਹ
ਰਿਹਾ। ਸਾਰੀ ਤਾਂ ਉਮੀਦ ਹੈ ਕੋਈ छत्ती उतरने बाबे नाथ जी उठ गया आप वाहिगुरु जी का खालसा वाहिगुरु जी की फतेह। निंगरा चलन देख के सारिया संगत दर्शकों गुरपति प्राप्त प्रवान करनी जी अज पहुँचे पिंड नंगल कलां जिला मानसा पिंड के नौजवानों वालों ग्राम पंचायत वालों नौजवानों के सहयोग नाल कबूतरबाजी करा जा रही है जी। 37 कबूतर उड़े ने 3200 मुढ़ नूं लंगर पानी क्लब वालों किया जाएगा। सो पिंड के सरपंच साहब संगतां नूं पतवंत सज्जन पिंड इतिहास बारे दसणगे। आओ जी इन्हां दे विचार सुनिए सरपंच साहब दे। अज जिवें साढ़े पिंड दे ही सारे नौजवानों ने रल मिल के जो कि एक आप कह सकते हैं भी टूरनामेंट है जिहड़े कबूतरां दे अज करवाए आ तो पहला सानू इदां लगदा सीगा भी जिहड़े साढ़े पिंड दे सीगे भी जो कबूतर उड़ाते भी उपर झाकी जाते तो बड़ा असं कहते भी यार चंगी नहीं पर अज जो आके देखिया तो सानू भी रुचि बन गई इस चीज़ बहुत वधिया लग्या। सारे नौजवान मुंडे आ तो इन्होंने जो कबूतर उड़ाए आपदे दिल दे विच भी एक शौक पूरा हो मन लो लग्या बहुत चंगी गल आ। हर एक नू शौक होना चाहिए मैं कहना भी नशियां नू छड्ड के बाकी शौक आ जिहड़े वो जरूर होने चाहिए क्योंकि लगन बनती आ। तो जिवें टूरनामेंट कोई गेमां कोई कुत्तियां दीआं रेशां तो अगले असी सर्दियां दे विच बहुत सारे टूरनामेंट आ जिहड़े असी करवावांगे जिहड़े तुसीं इस चैनल दे राहीं मैं अजे तो मैसेज दिंदा भी असी बहुत वधिया एक प्रोग्राम बनाया गा साडे स्टेडियम दो तैयार हो रहे ने असी बहुत तकड़े टूरनामेंट आ जिहड़े साडे नौजवानां नूं खिडारियां नूं असी पिंड दे विचों मन लो पैदा करना हर बंदे नूं खिडारी नूं असी पंचायत वालों कहा भी जिहड़ी साडी मदद की लोड़ हो असी समूह ग्राम पंचायत साडे नाल समाज सेवी रणधीर सिंह धीरा इन्हां दी मैडमां साडे जिला परिषद की वाइस चेयरमैन आ बहुत ज़्यादा सहयोग आ तो साडे नाल जिन्ना भी पंचायत दे नाल होर भी साडे नाल जुड़े हुए आ जिन्ने भी सानू उन्हां दा भी बहुत ज़्यादा सहयोग आ। असी वधिया वड्डे पद्धर ते असी पिंड दा चाहुंदे आ भी साडे पिंड दा नां गा जिहड़ा पूरे पंजाब दे विच बणे जिवें साडे पहलां खालसा डेंटल कॉलेज सी तो सानू बड़ा माण हुंदा सी जिथे भी असी जांदे जदों नंगल कलां दा नां लैंदे तां उहदे नाल खालसा डेंटल कॉलेज जुड़दा तां अगला पुछदा भी वह खालसा डेंटल कॉलेज वाला नां तां बड़ा माण महसूस हुंदा। असी अगे तो भी चाहुंदे आ भी कोई साडे पिंडों खिडारी है जिहड़े कोई ऐसे पैदा होण जिहड़ा साडे पिंड दा नां गा जिहड़ा पूरा पंजाब पद्धर ते नहीं पूरा भारत पद्धर ते वर्ल्ड दे विच साडे पिंड दा नां जावे ताकि साडा चंगे कामों के ना जाए साड़ी यही सारे पूरे समुची पंचायत और साडे मैडम ने जिहड़े वाइस चेयरमैन बीबा गुरमीत कौर जी
तो सानू बहुत ज़्यादा सहयोग है जिहड़ा सानू मुफर परिवार का भाई बिक्रम सिंह जी मुफर और उन्होंने बहुत ज़्यादा सानू सहयोग है पिंड पद्धर से। असी पिंड नू भी ऐसा बनाना चाहते हैं भी एक नमूने का पिंड पूरे पंजाब चो पहले नंबर पर साडा पिंड है जिहड़ा वो असी एक साल दे विच ऐसी दिशा बदलांगे भी शायद नमूने का साढ़े पिंड वर्गा कोई पंजाब दे विच कोई इक्का दुक्का पिंड ही होगा ऐसा बनाउण दे साढ़े दिल दे विच ऐसे नक्शे है भी जिहड़ा इदां दा पिंड बनाउणा। सो मैं धन्नवाद करदा जिन्हें भी बाहरों नौजवान वीर आया असी समूह ग्राम पंचायत नगर वालों सारयां दा बहुत बहुत सारयां दा धन्नवाद करदे आ जिन्हें भी इत्थे अज इस टूरनामेंट दे विच पहुंचे आ। ਤਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ। ਸਰਪੰਚ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਅਰਦਾਸ ਕਰਦੇ ਹਾਂ ਅਸੀਂ ਕਬੂਤਰ ਵਾਲੇ ਸਾਰੇ ਵੀ ਤੁਹਾਡਾ ਪਿੰਡ ਦਿਨ ਦੁੱਗਣੀ ਰਾਤ ਚੌਗੀ ਇਸੇ ਤਰ੍ਹਾਂ ਹੀ ਤਰੱਕੀ ਕਰੇ ਅਤੇ ਵਰਲਡ ਵਿੱਚ ਨੰਗਲ ਕਲਾਂ ਜਿਵੇਂ ਪਹਿਲਾਂ ਨਾਂ ਚੱਲਦਾ ਇਸੇ ਤਰ੍ਹਾਂ ਹੀ ਨਾਂ ਚੱਲਦਾ ਰਹੇ ਸੱਚੇ ਪਾਤਸ਼ਾਹ ਸਾਡੀ ਵੀ ਅਰਦਾਸ ਕਬੂਲ ਕਰੇ ਸਾਰੇ ਕਲੱਬਾਂ ਦਾ ਸਾਰੇ ਨੌਜਵਾਨਾਂ ਦਾ ਗ੍ਰਾਮ ਪੰਚਾਇਤ ਦਾ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਹੁਣ ਭਾਈ ਰਣਧੀਰ ਸਿੰਘ ਸਮਾਜ ਸੇਵੀ ਜੋ ਸਾਡੇ ਪੁਰਾਣੇ ਸਹਿਯੋਗੀ ਨੇ ਹਰ ਸੰਘਰਸ਼ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਸੰਘਰਸ਼ ਕਰਦੇ ਕਿਸੇ ਵੀ ਦੁੱਖ ਤਕਲੀਫ ਹੋਵੇ ਉੱਥੇ ਪਹੁੰਚਦੇ ਨੇ ਸਮਾਜ ਸੇਵੀ। ਬਾਕੀ ਆਪਣੇ ਬਾਰੇ ਆਪਣੇ ਨਗਰ ਬਾਰੇ ਉਹ ਦੱਸਣਗੇ। ਹੁਣ ਸੰਗਤਾਂ ਨੂੰ ਆਪਣੇ ਨਗਰ ਬਾਰੇ ਅਤੇ ਆਪਣੇ ਬਾਰੇ ਦੱਸਣਗੇ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਅੱਜ ਬੜੀ ਖੁਸ਼ੀ ਹੋਈ ਘਰਾਂਗਣੇ ਤੋਂ ਸਾਡੇ ਬਾਬਾ ਜੀ ਅੱਜ ਪਹੁੰਚੇ ਵੀ ਇਹ ਵੀ ਕਬੂਤਰਾਂ ਦੀ ਬਾਜੀ ਦੇ ਵਿੱਚ ਇਹ ਸਾਡੇ ਬਜ਼ੁਰਗ ਖੜ੍ਹੇ ਨੇ ਜੋ ਕਿ ਰੱਬ ਵਰਗੇ ਪਰਿਵਾਰ ਹੈ ਇਹ ਜਿਨ੍ਹਾਂ ਨੇ ਮੇਰੇ ਹਰ ਥਾਂ ਦੇ ਵਿੱਚ ਧਰਨੇ ਵਗੈਰਾ ਦੇ ਵਿੱਚ ਵੀ ਬਰਾਬਰ ਖੜ੍ਹਦੇ ਰਹੇ ਸਿੱਖੀ ਨੂੰ ਕਾਇਮ ਰੱਖ ਕੇ ਪਰਿਵਾਰ ਪੂਰਾ ਗੁਰਸਿੱਖ ਹੈ ਇਹਨਾਂ ਨੇ ਅੱਜ ਜਦੋਂ ਮੈਂ ਵੇਖਿਆ ਵੀ ਬਾਜੀ ਦੇ ਵਿੱਚ ਵੀ ਇਹ ਅੱਗੇ ਮੈਂ ਇਹ ਚੀਜ਼ ਨੂੰ ਮਾੜਾ ਸਮਝਦਾ ਹੁੰਦਾ ਸੀ ਜਦੋਂ ਅੱਜ ਮੈਂ ਕੁਛ ਗੁਰਸਿੱਖ ਬੰਦੇ ਇੱਥੇ ਦੇਖੇ ਵੀ ਯਾਰ ਇਹ ਵੀ ਜੁੜੇ ਹੋਏ ਨੇ ਇਹ ਲਗਨ ਹੈ ਬਹੁਤ ਵੱਡੀ ਕਿਉਂਕਿ ਇਹ ਜਿਹੜੇ ਜਾਨਵਰ ਬੋਲ ਨਹੀਂ ਸਕਦੇ ਇਹਨਾਂ ਨੂੰ ਬੁਲਾ ਰਹੇ ਨੇ ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਅੱਜ ਮੈਨੂੰ ਇੰਨੀ ਖੁਸ਼ੀ ਹੈ ਵੀ ਇਹ ਜਿਵੇਂ ਡੇਢ ਡੇਢ ਲੱਖ ਦੀ ਬਾਜੀ ਦੀ ਜਿੱਤਣ ਦੀ ਗੱਲ ਕਰਦੇ ਨੇ ਉਹਦੇ ਨਾਲ ਕਿਸੇ ਗਰੀਬ ਦਾ ਕੋਠਾ ਪਾਉਣ ਦੀ ਗੱਲ ਮੈਂ ਇਹਨਾਂ ਨੂੰ ਕਹੀ ਗਈ ਅੱਲ ਕਿਉਂਕਿ ਸਾਡੇ ਨੌਜਵਾਨ ਸੇਵਾ ਕਲੱਬ ਵੱਲੋਂ ਅਸੀਂ ਲੋੜਵੰਦਾਂ ਦੀ ਮਦਦ ਕਰਦੇ ਹਾਂ ਜਿਵੇਂ 426 ਬੱਚਿਆਂ ਦੇ ਅਸੀਂ ਵਿਆਹ ਕੀਤੇ ਗਏ ਧਰਨੇ ਆਪਣੇ ਲਾਉਣੇ ਤਾਂ ਲੰਗਰ ਲਾਉਣੇ ਅਤੇ ਨਾਲ ਨਾਲ ਹਰ ਪੱਖ ਦੀ ਅਸੀਂ ਸੇਵਾ ਕਰਦੇ ਹਾਂ ਬਲੱਡ ਦੀ ਸੇਵਾ ਕਰਦੇ ਹਾਂ। ਅੱਜ ਮੈਂ ਇਹਨਾਂ ਨੂੰ ਇੱਕ ਮੈਸੇਜ ਵੀ ਕਰਨਾ ਚਾਹੁੰਦਾ ਜਿੰਨੇ ਵੀ ਇਹ ਮੁੰਡੇ ਨੌਜਵਾਨ ਵੀਰ ਗੁਰਸਿੱਖ ਕਬੂਤਰਬਾਜ਼ੀ ਕਰਦੇ ਨੇ ਉਹਦੇ ਨਾਲ ਨਾਲ ਜਿਵੇਂ 1.5 ਲੱਖ ਦਾ ਇਹ ਪ੍ਰੋਜੈਕਟ ਦਿੰਦੇ ਨੇ ਇਕੱਠੇ ਕਰਕੇ ਪੈਸੇ ਇੱਕ ਨੂੰ ਉਹਦੇ 'ਚ ਇੱਕ ਗਰੀਬ ਦਾ ਵਿਆਹ ਕਰਨਾ ਕਿਸੇ ਲੋੜਵੰਦ ਦੀ ਦਵਾਈ ਬੂਟੀ ਦੀ ਮਦਦ ਕਰਨੀ ਇਹ ਵੀ ਉਪਰਾਲਾ ਕਰਿਆ ਕਰਨ। ਅੱਜ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਨੰਗਲ ਪਿੰਡ ਦੇ ਵਿੱਚ ਪੂਰੀ ਟੀਮ ਮੈਂ ਸੋਚਿਆ ਨਹੀਂ ਸੀ ਬੜੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਦੇਸ਼ਾਂ ਵਿਦੇਸ਼ਾਂ 'ਚੋਂ ਲੋਕ ਪਹੁੰਚੇ ਆ ਉੱਥੇ ਬੜੀ ਖੁਸ਼ੀ ਹੋਈ ਨਸ਼ੇ ਤੋਂ ਰਹਿਤ ਹੋ ਕੇ ਕਿਉਂਕਿ ਦੇਖੋ ਬਜ਼ੁਰਗ ਨੇ ਹਰ ਪੱਖ ਦੇ ਨਸ਼ੇ ਤੋਂ ਰਹਿਤ ਹੋ ਕੇ ਕਬੂਤਰਾਂ ਜਾਨਵਰ ਦੀ ਇੱਕ ਹੈਲਪ ਕਰਨੀ ਬਹੁਤ ਨਾਮ ਚੱਲਦਾ ਵੱਡੀਆਂ ਵੱਡੀਆਂ ਮੈਨੂੰ ਤਾਂ ਪਤਾ ਨਹੀਂ ਸੀ ਮੈਂ ਫਸਟ ਟਾਈਮ ਦੇ ਵਿੱਚ ਇਹ ਲਾਈਨ ਦੇ ਵਿੱਚ ਅੱਜ ਪਹਿਲੀ ਵਾਰ ਕਿਉਂਕਿ ਮੇਰੀ ਮੈਡਮ ਵਾਈਸ ਚੇਅਰਮੈਨ ਆ ਜ਼ਿਲ੍ਹਾ ਪਰਿਸ਼ਦ ਦੀ ਮੈਂ NGO ਚਲਾ ਰਿਹਾ ਹਰ ਪੱਖ ਦੀ ਸੇਵਾ ਕਰਦੇ ਹਾਂ ਕਲੱਬ ਵੱਲੋਂ ਅੱਜ ਮੈਂ ਬਾਬਾ ਜੀ ਨੂੰ ਦਿਲੋਂ ਸਲੂਟ ਕਰਦਾ ਅਤੇ ਬਾਬਾ ਜੀ ਨੂੰ ਇੱਧਰ ਸਾਡੇ ਬਜ਼ੁਰਗ ਨੇ ਇਹਨਾਂ ਦੀ ਮੈਂ ਦਿਲੋਂ ਧੰਨਵਾਦ ਕਰਦਾ ਸਲੂਟ ਕਰਦਾ ਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਇਹ ਸਾਡੇ ਕਲੱਬ ਵੱਲੋਂ ਹਰ ਪੱਖ ਦੀ ਸੇਵਾ ਜਿਵੇਂ ਡੈੱਡ ਬੋਡੀ ਚੱਕਣੀ ਕੱਲ੍ਹ ਵੀ ਇੱਕ ਲਾਵਾਰਸ ਦਾ ਸੰਸਕਾਰ ਕੀਤਾ ਸਾਡੇ ਕਲੱਬ ਵੱਲੋਂ ਆਸ਼ਰਮ ਚਲਾਉਣੇ ਹਰ ਪੱਖ ਦੀ ਸੇਵਾ ਕਰਦਾ ਸਾਡਾ ਕਲੱਬ। ਮੈਂ ਕਹਿੰਦਾ ਵੀ ਸਾਡੇ ਨੌਜਵਾਨ ਸੇਵਾ ਕਲੱਬ ਵਾਂਗੂ ਅਸੀਂ ਇਹ ਵੀ ਅੱਜ ਮੈਂ ਪਹਿਲੀ ਵਾਰ ਇੱਦਾਂ ਦਾ ਇੱਕ ਮੈਸੇਜ ਦੇਖਿਆ ਵੀ ਮੁੰਡਿਆਂ 'ਚ ਸਿਸਟਮ ਵੀ ਜਜ਼ਬਾ ਸੁਬਾਹ ਉੱਠਣ ਦਾ ਅੰਮ੍ਰਿਤ ਵੇਲੇ ਅਤੇ ਸਾਰੇ ਗੁਰਸਿੱਖ ਕਿੰਨਾ ਪਿਆਰ ਲੋਕਾਂ ਦੇ ਵਿੱਚ ਅੱਜ ਨੰਗਲ ਪਿੰਡ ਦੇ ਵਿੱਚ ਟੀਮ ਪਹੁੰਚੀ ਹੈ। ਅਸੀਂ ਵਾਅਦਾ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਇਹ ਟੂਰਨਾਮੈਂਟ 'ਚ ਉੱਚੀ ਪੱਧਰ ਦੇ ਉੱਤੇ ਵੱਡੇ ਸਿਸਟਮ ਨਾਲ ਕਰਾਏ ਜਾਣਗੇ ਜਿਵੇਂ ਘਰਾਂਗਣੇ ਪਿੰਡ ਦੇ ਬਾਬਾ ਜੀ ਨੇ ਦੱਸਿਆ ਅਤੇ ਬਹੁਤ ਵਧੀਆ ਲੱਗਿਆ ਜੀ ਮੈਨੂੰ ਅੱਜ ਮੈਂ ਦਿਲੋਂ ਸਲੂਟ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਪੂ ਨਿੰਘਰਾਣਾ ਜੀ ਨੂੰ ਪੁੱਛਦੇ ਵੀ ਨੰਗਲ ਕਲਾਂ ਦੇ ਪੁਰਾਣੇ ਖਿਡਾਰੀ ਪੁਰਾਣੀਆਂ ਯਾਦਾਂ ਉਹ ਸਾਰੀ ਸੰਗਤ ਨਾਲ ਤਾਜ਼ਾ ਕਰਨ ਵੀ ਜਿੰਨੇ ਪੁਰਾਣੇ ਖਿਡਾਰੀ ਨੰਗਲ ਕਲਾਂ ਦੇ ਹੋਏ ਆ ਉਹਨਾਂ ਯਾਦ ਵਿੱਚ ਇਹ ਬਾਜੀ ਕਰਾਈ ਜਾ ਰਹੀ ਹੈ। ਜਿਵੇਂ ਸਾਬਕਾ ਸਰਪੰਚ ਰਾਜ ਸਿੰਘ ਉਹਨਾਂ ਦੇ ਪਿਤਾ ਜੀ ਹੋਰ ਪੁਰਾਣੇ ਕਿੰਨੇ ਕਿੰਨੇ ਸਰਪੰਚ ਸਿੰਘ ਪੁਰਾਣੇ ਬਹੁਤ ਜ਼ਿਆਦਾ ਖਿਡਾਰੀ ਹੋਏ ਨੇ ਆਪਾਂ ਬਾਪੂ ਜੀ ਨੂੰ ਉਹਨਾਂ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਆਪਣੀ ਜ਼ਿੰਦਗੀ ਬਾਰੇ ਜਿਹੜੀ ਇੰਨੀ ਲੰਮੀ ਉਮਰ ਸਾਨੂੰ ਸਤਿਗੁਰਾਂ ਨੇ ਦਿੱਤੀ। ਸਭ ਤੋਂ ਪਹਿਲਾਂ ਮੈਂ ਭਾਈ ਰਣਜੀਤ ਸਿੰਘ ਨੂੰ ਯਾਦ ਕਰਦਾ। ਇੱਥੋਂ ਇਸ ਪਿੰਡ ਦੇ ਮੁੰਡੇ ਨੌਜਵਾਨ ਉਹ ਜਿਹਾ ਅੱਜ ਕੋਈ ਮਾਸਟਰ ਪੈਦਾ ਨਹੀਂ ਹੋ ਸਕਦਾ। ਇਸ ਨਗਰ ਦੇ ਵਿੱਚ ਜਿੰਨੇ ਸਾਨੂੰ ਸਹਿਯੋਗ ਦੇਣ ਵਾਲੇ ਕਬੂਤਰਬਾਜ਼ ਸੀ ਭਾਈ ਸਰਬਣ ਸਿੰਘ ਉਹਨਾਂ ਦਾ ਭਤੀਜਾ
राज सिंह सरपंच, फिर पिंड दे विच जिहड़े होर चार सहायक बंदे सीगे, भाई फौजी पदरा ਪਾਟ ਸ਼ਾਮ ਸਿੰਘ, ਜਿਨ੍ਹਾਂ ਨਾਲ ਜਿਨ੍ਹਾਂ ਦੇ ਨਾਲ ਅਸੀਂ ਕਬੂਤਰ ਡਾਏ ਆ, ਕਬੂਤਰਾਂ ਦੇ ਵਿੱਚੋਂ ਮੈਂ ਤੁਹਾਡੇ ਕੋਲ ਖੜਾ। ਅੱਜ ਬਾਰਡ ਦੇ ਵਿੱਚ ਸਾਡਾ ਸੁਨੇਹਾ, ਦੁਨੀਆ ਨੂੰ ਸੁਨੇਹਾ, ਵੀਰੋ ਇੱਕ ਤਾਂ ਕਬੂਤਰਬਾਜ਼ੀ ਦੇ ਵਿੱਚ ਨਗਰ ਦੀ ਸੋਚਿਆ ਕਰੋ, ਨਗਰ ਦਾ ਭਲਾ ਕਰਨ ਦੀ ਸੋਚਿਆ ਕਰੋ, ਗਰੀਬਾਂ ਦਾ ਭਲਾ ਕਰਨ ਦਾ ਸੋਚੋ। ਜੇ ਕੋਈ ਗਰੀਬ ਕੁੜੀ ਨਥਾਣੀ ਉਹਦਾ ਕੋਈ ਨਹੀਂ ਸਹਾਰਾ, ਅਸੀਂ ਕਬੂਤਰਾਂ ਵਾਲੇ ਸਾਰੇ 500-500 ਰੁਪਈਆ, 1000-1000, 1500-1500 ਜਿੰਨਾ ਕੋਈ ਪਾ ਸਕਦਾ, ਉਹਦਾ ਵਿਆਹ ਬਾਰੇ ਸੋਚੀਏ। ਜੇ ਗਰੀਬ ਦਾ ਕਿਸੇ ਦਾ ਇਲਾਜ ਅੜਿਆ, ਜੇ ਅਸੀਂ 2-2 ਹਜ਼ਾਰ ਰੁਪਈਆ ਲਾ ਦਾਂਗੇ, ਸਾਨੂੰ ਕੁਛ ਨਹੀਂ ਫਰਕ ਪੈਂਦਾ। ਇੱਥੇ ਵੀ ਤਾਂ ਅਸੀਂ ਹਾਰ ਕੇ ਜਾਂਦੇ ਹਾਂ, ਹਾਰ ਜਿੱਤ ਹੋਣੀ ਹੈ। ਮੈਂ ਹੀ ਧੰਨਵਾਦ ਕਰਦਾ ਇਸ ਨਗਰ ਦਾ, ਜਿੰਨਾ ਪੰਚਾਇਤ ਦਾ ਦਿਲੋਂ ਤਾਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਹਿਯੋਗ ਦਿੱਤਾ ਸਾਨੂੰ, ਇੱਥੇ ਸਮਾਂ ਦਿੱਤਾ, ਅਤੇ ਹੁਣ ਸਾਰੇ ਸਾਰੇ ਮਿਲ ਕੇ ਇਹ ਕੰਮ ਨੂੰ ਨੇਪਰੇ ਚਾੜੋ, ਤਾਂ ਅੱਗੇ ਵਾਸਤੇ ਇਸ ਨਗਰ ਦੀ ਤਰੱਕੀ ਹੋਵੇ, ਭਲਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਤਾਂ ਸਾਰੀ ਸੰਗਤ ਤੋਂ ਮਾਫ਼ੀ ਮੰਗਦੀ, ਵੀ ਲੋਕਡਾਊਨ ਚੱਲ ਰਿਹਾ, ਪਰ ਐਡੇ ਵੱਡੇ ਪਿੰਡ 'ਚ ਇਹਨਾਂ ਨੌਜਵਾਨਾਂ ਨੇ ਮੇਰੀ ਮੰਨੀ ਅਤੇ ਇੱਕ ਵਧੀਆ ਭਾਅ ਜੀ ਕਰਾਈ, ਸਾਰਿਆਂ ਨੂੰ ਇਕੱਠੇ ਕੀਤਾ, ਕਿਉਂਕਿ ਬਹੁਤ ਵੱਡਾ ਪਿੰਡ ਹੈ, ਪਰ ਵੱਡੇ ਪਿੰਡ 'ਚ ਵੀ ਸਹਿਯੋਗ ਨਾਲ ਬਾਜੀ ਹੋ ਜਾਂਦੀ ਹੈ। ਇਹ ਆਪਣੇ ਪਿੰਡ ਬਾਰੇ ਨੌਜਵਾਨ ਪੁਰਾਣੇ ਖਿਡਾਰੀ ਮੈਚ ਦੱਸਣਗੇ, ਜਿਵੇਂ ਤਰਨੀ ਹੈ, ਰਾਜ ਸਾਬਕਾ ਰਾਜ ਸਰਪੰਚ ਦਾ, ਸਰਬਜੀਤ ਸਿੰਘ ਦਾ ਪੋਤਰਾ ਹੈ, ਇਹ ਸਾਰੇ ਮੁੰਡੇ ਆਪਣੇ ਪਿੰਡ ਬਾਰੇ ਖਿਡਾਰੀ ਬਾਰੇ ਸਾਨੂੰ ਜਾਣਕਾਰੀ ਦੇਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਪਹਿਲੀ ਗੱਲ ਤਾਂ ਆਪਾਂ ਬਾਪੂ ਨਿੰਘਗਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਬਾਈ, ਜਿਨ੍ਹਾਂ ਨੇ ਚੈਨਲ ਬੁਲਾਇਆ ਆਪਣਾ ਆਪਦਾ ਬਾਈ, ਮਾਨਸਾ ਜ਼ਿਲ੍ਹੇ ਦਾ ਚੈਨਲ ਬਣਾਇਆ, ਸਾਰੇ ਪੰਜਾਬ 'ਚ ਮੰਨ ਕੇ ਚੱਲ ਯੂਟਿਊਬ 'ਤੇ ਦਿਖਾ ਰਿਹਾ ਬਾਈ, ਸਾਰੇ ਵਰਲਡ 'ਚ, ਅਤੇ ਆਪਣਾ ਬਾਪੂ ਦਾ ਧੰਨਵਾਦ ਕਰਦਾ। ਬਾਕੀ ਸਾਰਾ ਇਹਨਾਂ ਦੀ ਕਿਰਤ ਕੰਬਾਹੋ ਆ ਬਾਈ, ਵੀ ਇਹਨਾਂ ਕਰਕੇ ਬਾਜੀ ਉੱਡਰੀ ਆ, ਸਾਰੇ ਜਿਹੜੇ ਆਪਣੇ ਮਾਨਸਾ ਜ਼ਿਲ੍ਹੇ ਦੇ ਖਿਡਾਰੀ ਆ, ਮਨ ਬਾਪੂ ਕੇ ਲਾ ਲਓ, ਸਾਰੇ ਹੋਰ ਘਰਾਂਗਣੇ ਕੇ ਲਾ ਲਓ, ਬਾਕੀ ਸਾਰੇ ਇੱਧਰ ਆਪਣੇ ਜਿੰਨੇ ਵੀ ਸਟਾਰ ਆ, ਉਹ ਕਹਿੰਦੇ ਵੀ ਬਾਜੀ ਉਡਵਾਓ, ਅਸੀਂ ਆਖਾਂ ਕੋਈ ਨਾ ਬਾਈ, ਤੁਹਾਡੇ ਨਾਲ ਸਹਿਮਤ ਹਾਂ, ਬਾਜੀ ਉਡਵਾਵਾਂਗੇ। ਬਾਕੀ ਇਹ ਬਾਜੀ ਸਾਰੇ ਪਿੰਡ ਦੇ ਸਰਪੰਚ ਪਰਮਜੀਤ ਸਿੰਘ ਅਤੇ ਧੀ ਰਣਧੀਰ ਸਿੰਘ ਧੀਰਾ ਅਤੇ ਇੱਧਰ ਸਾਰੇ ਆਪਣੇ ਜਿੰਨੇ ਵੀ ਖੜ੍ਹੇ ਮੁੰਡੇ, ਸਾਰਿਆਂ ਦੇ ਸਹਿਯੋਗ ਨਾਲ ਉੱਡਰੀ ਆ, ਗਾਹਾਂ ਨੂੰ ਆਪਾਂ ਰੱਬ ਰੱਖੇ ਸੁੱਖ ਸਾਣ ਦੀ, ਗਾਹਾਂ ਨੂੰ ਆਪਾਂ ਇੱਦੂ ਵਧੀਆ ਬਾਜੀ ਕਰਵਾਵਾਂਗੇ ਬਾਈ, ਸਾਰਿਆਂ ਦੇ ਸਹਿਯੋਗ ਨਾਲ ਉੱਡਰੀ ਆ। ਬਾਕੀ ਆਹ ਖੜ੍ਹੇ ਆਪਣੇ ਸਾਰੇ ਆਹ ਮਿੱਤਰਾਂ ਕਰਕੇ ਬਾਈ, ਸਰਪੰਚ ਸਾਹਿਬ ਆ, ਸਾਰੇ ਇਹਨਾਂ ਕਰਕੇ ਬਾਜੀ ਉੱਡਰੀ ਜਿੰਨਾ ਵੀ ਹੋਰ ਪਿੰਡ ਦੇ ਪੁਰਾਣੇ ਖਿਡਾਰੀ ਜਿੰਨੇ ਹੋਏ ਉਹਨਾਂ ਬਾਰੇ ਦੱਸੋ ਜੀ। ਪਿੰਡ ਜੀ ਨੇ ਸਾਰਿਆਂ ਦੀ ਯਾਦਗਾਰੀ, ਸਰਵਣ ਸਿੰਘ ਜੀ ਜੋ ਕਿ ਵਧੀਆ ਦੁਸਰਾ ਵਧੀਆ ਉਡਾਉਂਦੀ ਸੀ, ਉਹਨਾਂ ਦੀ ਬਦੌਲਤ ਹੀ ਅਸੀਂ ਕਬੂਤਰ ਰੱਖਣ ਲੱਗੇ ਹਾਂ ਸਾਰੇ ਵੀ, ਜਿਹਨਾਂ ਮੰਨ ਲਓ ਕੁੱਕੂ ਸਾਡੇ ਅੱਜ ਵੀ ਮੌਜੂਦਾ ਹੋਣਗੇ, ਬਸ ਉਹ ਵੀ ਵਧੀਆ ਖਿਡਾਰੀ ਸੀ ਜੀ, ਉਹ ਛੱਡ ਚੁੱਕੇ ਕੋਈ ਮਜਬੂਰੀ ਕਾਰਨ, ਅਤੇ ਬਾਕੀ ਕੋਕਾ ਭਾਠ ਜੀ, ਬਾਕੀ ਆਪਣੇ ਮਿਰਗ ਸਾਹਿਬ ਜੀ, ਉਹਨਾਂ ਦੀ ਵੀ ਡੈਥ ਹੋ ਗਈ, ਬਾਕੀ ਉਹ ਵਧੀਆ ਖਿਡਾਰੀ, ਸ਼ੀਕਾ ਮਾਸਟਰ, ਸਾਰੇ ਵਧੀਆ ਖਿਡਾਰੀ ਸੀ, ਇਹਨਾਂ ਕਰਕੇ ਇਹਨਾਂ ਦੀ ਯਾਦ ਵਿੱਚ ਅਸੀਂ ਅੱਜ ਬਾਜੀ ਕਰਾ ਰਹੇ ਹਾਂ ਜੀ। ਅਤੇ ਰਾਜ ਸਰਪੰਚ ਸੀ ਜੀ ਇੱਕ, ਉਹਨਾਂ ਦੀ ਭਦਰਾ ਸਿੰਘ ਜੀ, ਸਾਰੇ ਕੇਲੂ ਸਾਰੇ ਖਿਡਾਰੀ, ਬਾਕੀ ਇਹਨਾਂ ਦਾ ਵਧੀਆ ਨਾਮ ਸੀ ਜੀ ਆਪਦੇ ਟਾਈਮ 'ਚ, ਇਹਨਾਂ ਦੀ ਯਾਦ ਨੂੰ ਅੱਜ ਰੱਖ ਕੇ ਅਸੀਂ ਬਾਜੀ ਕਰਾ ਰਹੇ ਹਾਂ, ਸਾਰਿਆਂ ਨੂੰ ਬਾਜੀ ਕਰਾਉਣਾ। ਬਾਕੀ ਸਾਡੇ ਬੋਲਣਗੇ ਆਦਿਲ ਖਵਿੰਦਰ ਦਾ, ਤੁਸੀਂ ਬੋਲੋ ਆਪਣੇ ਪਰਿਵਾਰ ਬਾਰੇ ਦੱਸੋ। ਮੈਂ ਜੀ ਸਰਵਣ ਸਿੰਘ ਖੋਜੀ ਦਾ ਪੋਤਾ ਹੈਗਾ, ਜਿਹੜੇ ਪਹਿਲਾਂ ਸਟਾਰਟਿੰਗ 'ਚ ਬਾਜੀਆਂ ਉਡਾਉਂਦੇ ਹੁੰਦੇ ਸੀਗੇ ਨਿੰਗ ਸਾਹਿਬ ਜੀ ਨਾਲ ਜੀ। ਮਿਰਗ ਸਿੰਘ ਜੀ ਸੀਗੇ ਜੀ, ਸਾਡੇ ਪਿੰਡ ਦੇ ਬਹੁਤ ਜਾਣੀ ਪਹਿਚਾਣੀ ਮਹਾਨ ਹਸਤੀ ਸੀਗੀ, ਇਹ ਸ਼ੌਂਕ ਬਹੁਤ ਵਧੀਆ ਨਸ਼ਿਆਂ ਤੋਂ ਦੂਰ ਰੱਖਦਾ ਜੀ ਸਾਡੇ ਅੱਜ ਕੱਲ੍ਹ ਦੇ ਜਵਾਕਾਂ ਨੂੰ। ਸ਼ੌਂਕ ਹੈ? ਨਹੀਂ, ਮੈਂ ਸ਼ੌਂਕ ਆਪ ਛੱਡ ਚੁੱਕਿਆ ਜੀ। ਹਾਂ, ਮੈਂ ਵੈਸੇ ਰੱਖੇ ਨੇ ਨੋਰਮਲ ਕਬੂਤਰ। ਹਾਂਜੀ, ਕਬੂਤਰ ਅਸੀਂ ਦੁਬਾਰ ਨਹੀਂ, ਅਸੀਂ ਦੁਬਾਰਾ ਰੱਖ ਰਹੇ ਹਾਂ ਜੀ ਹੁਣ ਕਬੂਤਰ ਜੀ। ਹਾਂਜੀ, ਮੇਰੇ ਕੋਲ ਆਓ, ਜੋੜਾ ਲਿਆਓ, ਉਹਨੇ ਯਾਦ 'ਚ ਕੋਈ ਨਹੀਂ ਦਿੰਦਾ, ਤੁਹਾਨੂੰ ਗਿਫਟ ਦੇਵਾਂਗੇ, ਅਤੇ ਸਰਪੰਚ ਸਾਹਿਬ ਨੂੰ ਵੀ ਆਪਾਂ ਅਗਲੇ ਸਾਲ ਉਡਾਉਣੇ ਨੇ, ਕਿਉਂਕਿ ਇਹ ਖੁਸ਼ੀ ਦਾ ਪ੍ਰਤੀਕ ਹੈ। ਆਪਾਂ ਲੋਕਡਾਊਨ ਚੱਲਦਾ, ਵੇਖੋ 6 ਮਹੀਨੇ ਬੰਦ ਬੈਠੇ ਹਾਂ, ਇੱਕ ਖੁਸ਼ੀ ਆਪਾਂ ਨਗਰ 'ਚ ਨਹੀਂ ਜਾਣਾ, ਇੱਥੇ ਛੱਡ 'ਚ ਰਹਿਣਾ ਗਾ, ਜਿਹਨੂੰ ਲੋੜ ਪਊਗੀ ਉਹਨੂੰ ਸੱਦਾਂਗੇ, ਅਤੇ ਬਹੁਤ ਬਹੁਤ ਧੰਨਵਾਦ ਕਰਨਾ। ਅਗਲੇ ਸਾਲ ਇੱਕ ਵੱਡੀ ਬਾਜੀ ਵਰਲਡ 'ਚ 100 ਕਬੂਤਰ ਐਂਟਰ ਕਰਾਂਗੇ ਆਪਾਂ, ਬਹੁਤ ਜ਼ਿਆਦਾ ਹੋਇਆ ਐਂਟਰ ਜੀ। ਇਹ ਵਾਰੀ ਕਬੂਤਰਬਾਜ਼ਾਂ ਨੇ ਸਹਿਯੋਗ ਦਿੱਤਾ, ਤੁਹਾਡੇ ਸਹਿਯੋਗ ਨਾਲ ਹੀ ਹੋਣੀ ਹੈ ਇਹ ਬਾਜੀ। ਆਪਣਾ ਕਬੂਤਰ ਹਰੇਕ ਬੰਦਾ ਆਪ ਕਟਾਵੇ ਆ ਕੇ ਦੱਸੇ, ਮੇਰੇ 'ਤੇ ਟਾਈਮ ਲਾਓ ਦਿਸਦਾ ਨਹੀਂ ਜਾਂ ਮੇਰਾ ਬਹਿ ਗਿਆ, ਫਿਰ ਆਪਾਂ ਤੁਹਾਨੂੰ ਸੁਪਰ ਸਟਾਰ ਬਣਾਉਂਗੇ। ਜਿਹੜੇ ਵੀ ਬੱਚੇ ਨੇ ਛੱਡਿਆ ਨਾ, ਉਹ ਸਾਰੇ ਸੁਪਰ ਸਟਾਰ ਹੋ, ਬਸ ਸੱਚਾਈ ਹੈ। ਹਾਂ, ਸਾਰੇ ਪੰਜਾਬ ਦੇ ਨਾਮੀ ਖਿਡਾਰੀ ਆਏ ਨੇ, ਮੰਨ ਲਓ ਸਿੰਘ ਪਹੁੰਚੇ ਨੇ, ਪੁਰਾਣੇ ਸਿੰਘ ਸਿੰਘ ਹੀ ਫਸੇ ਨੇ ਅੱਜ, ਅਤੇ ਦੂਸਰ ਦੀ ਬਾਜੀ ਹੋਊਗੀ ਜੀ ਅੱਜ ਨਾ ਨੇ ਬੜੀ, ਤਾਂ ਸਹਿਯੋਗ ਕਬੂਤਰਬਾਜ਼ਾਂ ਨੇ ਕਰਨਾ, ਇਹਨਾਂ ਨੇ ਤੁਹਾਡਾ ਪ੍ਰਬੰਧ ਕਰਤਾ,
ਵੱਡਾ ਪਿੰਡ ਕਰਕੇ ਹੁਣ ਆਪਣੇ ਕਬੂਤਰ ਦੀ ਆਪ ਨੇ ਗਾ ਰੱਖਣੀ, ਆਪ ਜਾ ਕੇ ਦੱਸਣਾ ਮੇਰੇ 'ਤੇ ਟਾਈਮ ਲਾ ਦਿਓ ਜਾਂ ਮੇਰਾ ਬਹਿ ਗਿਆ, ਪਤਾ ਸਾਨੂੰ ਲੱਗ ਹੀ ਜਾਣਾ ਗਾ। ਇਸ ਕਰਕੇ ਨਾ ਵੀ ਚੰਗੀ ਅਜਬਾਜ਼ੀ ਕਰਾਵਾਂਗੇ ਤਾਂ ਅਗਲੇ ਸਾਲ ਤੋਂ ਇਨਾਮੀ ਪੰਜਾਬ ਦੀ ਜਿਵੇਂ ਕਿਲਾ ਰਾਏਪੁਰ ਦਾ ਆਪਾਂ ਮੁਕਾਬਲਾ ਕਰਾਂ। ਕਿਲਾ ਰਾਏਪੁਰ ਬਾਜ਼ੀ ਹੁੰਦੀ ਹੈ ਨਾ, ਵੱਡਾ ਪਿੰਡ ਹੈ ਅਤੇ ਇਸ ਤਰ੍ਹਾਂ ਹੀ ਆਪਾਂ ਸਹਿਯੋਗ ਦੀ ਅਸੀਂ ਆਸ ਰੱਖਦੇ ਹਾਂ ਅਤੇ ਤੁਸੀਂ ਸਾਰੇ ਸਹਿਯੋਗ ਕਰੋਗੇ। ਹਾਂਜੀ, ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ, ਮਨਤੀਤ ਸਿੰਘ ਧੀਰਾ ਜੀ ਜੋ ਹਰ ਕੰਮ 'ਚ ਸਾਡੇ ਨਾਲ ਰਹਿੰਦੇ ਨੇ। ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਫਿਰ ਧੰਨਵਾਦ ਕਰ ਦਾਂਗਾ। ਅਤੇ ਸਤਿਗੁਰੂ ਇਹਨਾਂ ਦੇ ਜੋ ਖੁਆਇਸ਼ਾਂ ਨੇ ਨਗਰੀ ਤਰੱਕੀ ਲਈ, ਬਸ ਵੀਰਾਂ ਨੂੰ ਇੱਕੋ ਬੇਨਤੀ ਕਰਦੇ ਵੀ ਨਸ਼ੇ ਤੋਂ ਰਹਿਤ ਹੋ ਕੇ ਉਪਰਾਲਾ ਆਪਾਂ ਕੁਛ ਵੀ ਕਰ ਸਕਦੇ ਹਾਂ। ਪਿੰਡ ਦੇ ਵਿਕਾਸ ਕੋਈ ਖਾਸ ਗੱਲ ਨਹੀਂ, ਨਗਰ ਮੂਹਰੇ ਐਡਾ ਬੜਾ ਨਗਰ ਹੈ ਅਤੇ ਛੋਟੇ ਛੋਟੇ ਨਗਰ ਵੀ ਕਰ ਦਿੰਦੇ ਨੇ। ਸੋ ਇਹਨਾਂ ਨੇ ਬਹੁਤ ਚੰਗੀ ਸੋਚ ਹੈ। ਅੱਜ ਲੋਕਡਾਊਨ ਦੇ ਵਿੱਚ ਆਪਾਂ ਬਾਜੀ ਕਰਾਈ, ਵੇਖੋ ਹਰੇ ਥਾਂ ਪੁਲਿਸ ਪੈ ਜਾਂਦੀ ਹੈ, ਕੋਈ ਡਰ ਨਹੀਂ ਸਾਨੂੰ ਸਰਪੰਚ ਸਾਹਿਬ ਦੇ ਹੁੰਦੇ। ਅਤੇ ਆਪਾਂ ਖੁਸ਼ੀ ਦੀ ਇਹ ਬਾਜੀ ਨੇਪਰੇ ਚੜ੍ਹੇ। ਸੋ ਤੁਹਾਨੂੰ ਫਿਰ ਸ਼ਾਮ ਨੂੰ ਫਿਰ ਮਿਲਦੇ ਹਾਂ ਅਤੇ ਕਿਰਪਾ ਕਰੂ ਸਰਦਾਰ ਸਿਕੰਦਰ ਸਿੰਘ ਰਮਾਣਾ ਆਪਣੇ ਬਾਰੇ, ਆਪਣੇ ਖਿਡਾਰੀਆਂ ਬਾਰੇ, ਪੁਰਾਣੇ ਜੋ ਰਹਿ ਗਏ ਉਹਨਾਂ ਬਾਰੇ ਦੱਸਣਗੇ, ਨਗਰ ਬਾਰੇ ਦੱਸਣਗੇ, ਨਗਰ ਦੀਆਂ ਜੋ ਮੇਨ ਮੰਗਾਂ ਉਹਨਾਂ ਵਿੱਚ ਸਰਕਾਰ ਨੂੰ ਵੀ ਚਾਨਣਾ ਪਾਉਣਗੇ ਕਿਉਂਕਿ ਆਵਾਜ਼ ਸਰਕਾਰ ਕੋਲ ਵੀ ਜਾਣੀ ਹੈ। ਸੋ ਆਓ ਸਿਕੰਦਰ ਸਿੰਘ ਰਮਾਣਾ ਤੋਂ ਆਪਾਂ ਪੁੱਛਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਪੰਚਾਇਤ ਦੇ ਸਹਿਯੋਗ ਨਾਲ ਜੋ ਅੱਜ ਅਸੀਂ ਕਰਿਆ ਬਾਜੀ ਦਾ ਪ੍ਰੋਗਰਾਮ, ਸਾਡੇ ਸਰਪੰਚ ਸਾਹਿਬ ਖੜ੍ਹੇ ਨੇ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ, ਸਾਨੂੰ ਪੂਰਾ ਉਹਨਾਂ ਨੇ ਮਾਣ ਬਖਸ਼ਿਆ ਵੀ ਤੁਸੀਂ ਕਰਵਾਓ, ਕੋਈ ਗੱਲ ਨਹੀਂ ਅਸੀਂ ਸਹਿਯੋਗ ਦੇਵਾਂਗੇ। ਸਾਡੇ ਜਿਵੇਂ ਚੇਅਰਮੈਨ ਸਾਹਿਬ ਨੇ ਧੀਰਾ ਸਿੰਘ, ਇਹਨਾਂ ਨੇ ਸਾਨੂੰ ਬਹੁਤ ਸਪੋਰਟ ਦਿੱਤੀ ਹੈ ਹਰੇਕ ਕੰਮ 'ਚ ਹੀ ਸਾਡੇ ਸਰਪੰਚ ਸਾਹਿਬ ਦੀ, ਇਹ ਚੰਗੀ ਗੱਲ ਹੈ। ਬਹੁਤ ਜ਼ਿਆਦਾ ਜਿਹੜਾ ਸੁਭਾਅ ਹੈ ਉਹਨਾਂ ਨੇ ਕਿਸੇ ਨੂੰ ਜਵਾਬ ਨਹੀਂ ਦੇਣਾ, ਜੇ ਕੋਈ ਬੱਚਾ ਵੀ ਕਹਿੰਦਾ ਤਾਂ ਉਸ ਦੀ ਵੀ ਗੱਲ ਸੁਣ ਰਹੇ ਨੇ। ਇਹ ਜ਼ਿਆਦਾ ਬਹੁਤ ਚੰਗੀ ਗੱਲ ਸਾਡੇ ਸਰਪੰਚ ਸਾਹਿਬ ਦੀ ਹੈ। ਅਤੇ ਸਾਰੇ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਮੇਰੇ ਵੀ ਪਿੰਡ ਵਿੱਚ ਨਾ ਜ਼ਿਆਦਾ ਜਾਇਓ, ਸਾਡੀ ਜ਼ਿੰਮੇਵਾਰੀ ਹੋਊ ਸਾਰੇ ਗਰੁੱਪ ਦੀ। ਅਤੇ ਆਪਣੇ ਬਾਈ ਜਿਵੇਂ ਘਰਾਂਗਣਾ ਦਰਸ਼ਨ ਸਿੰਘ, ਅਤੇ ਸਾਨੂੰ ਜਿਵੇਂ ਹੁਣ ਪੁਰਾਣੇ ਖਿਡਾਰੀ ਨੇ ਸਾਡੇ ਪਿੰਡ ਦੇ ਨੰਗਲ ਦੇ, ਜਿਵੇਂ ਸਾਡੇ ਉਸਤਾਦ ਸੀ ਗਾਦੜ ਸਿੰਘ ਜੈਬਾ, ਅਤੇ ਉਹਨਾਂ ਦੇ ਪਿਤਾ ਸੀ ਦੇਵ ਸਿੰਘ, ਸਾਨੂੰ ਉਹਨਾਂ ਨੇ ਇੱਕੋ ਹੀ ਚੀਜ਼ ਸਿਖਾਈ ਹੈ ਵੀ ਇੱਕ ਤਾਂ ਇਸ ਖੇਡ ਦੇ ਵਿੱਚ ਕਿਸੇ ਨਾਲ ਵੈਰ ਵਿਰੋਧਤਾ ਹੀਰਖਾ ਠੱਗੀ ਚੋਰੀ ਕੋਈ ਨਹੀਂ ਕਰਨੀ। ਕਿਸੇ ਦਾ ਅੱਜ ਤੱਕ ਵੀ ਆਇਆ ਹੋਵੇ ਖੰਭ ਅਸੀਂ ਦੇਣ ਨੂੰ ਤਿਆਰ ਹਾਂ, ਰੱਖਿਆ ਹੋਵੇ ਲੁਕੋਇਆ ਹੋਵੇ ਸਾਡੇ ਕੰਨੀ ਕੋਈ ਕਰ ਸਕਦਾ ਹੈ ਵੀ ਉਹ ਫਲਾਨੇ ਬੰਦੇ ਨੂੰ ਪਤਾ ਸੀ ਵੀ ਉਹ ਨਹੀਂ, ਅਸੀਂ ਰਖਾਇਆ ਨਹੀਂ ਰੱਖਿਆ ਨਹੀਂ, ਨਾ ਹੀ ਕਿਸੇ ਦਾ ਇਹ ਕੰਮ ਕਰਨ ਦਿੱਤਾ ਨਾ ਹੀ ਕਰਨ ਦੇਵਾਂਗੇ। ਸਾਡੀ ਇਹੀ ਸਹਿਯੋਗ ਬੇਨਤੀ ਰਹੂ ਵੀ ਅਸੀਂ ਇੱਕ ਨੰਬਰ ਦੀ ਖੇਡ ਕਰਕੇ ਇੱਕ ਨੰਬਰ ਦੀ ਬਾਜੀ ਮੁਕਾਵਾਂਗੇ। ਜਿਵੇਂ ਸਾਡੇ ਪੁਰਾਣੇ ਖਿਡਾਰੀ ਵੀਰ ਨੇ ਨਾਂ ਰਹਿ ਗਏ ਸੀ ਕੁਛ, ਜਿਵੇਂ ਸਾਡੇ ਪਿਰਤ ਨੇ ਕਨੇਡਾ ਤੋਂ, ਉਹ ਵੀ ਬਹੁਤ ਸਾਨੂੰ ਸਹਿਯੋਗ ਦੇ ਰਹੇ ਨੇ, ਉਤਸ਼ਾਹ ਦੀ ਗੱਲ ਹੈ। ਜਿਵੇਂ ਉਹਨਾਂ ਨੇ ਕਿਹਾ ਅਸੀਂ ਗੱਲ ਕਰੀ, ਜਿਵੇਂ ਆਹ ਸਾਡੇ ਫੌਜੀ ਵੀਰ ਨੇ ਲਾਡੀ ਸਿੰਘ, ਇਹ ਕਹਿੰਦੇ ਵੀ ਕਰਵਾਉਣੀ ਹੈ, ਅਸੀਂ ਆਖਿਆ ਵੀ ਕੋਈ ਗੱਲ ਨਹੀਂ, ਜਿਵੇਂ ਤੁਸੀਂ ਜਿਹੜਾ ਸੋਤੋ ਤੁਸੀਂ ਕਰਿਓ ਅਸੀਂ ਕਰਾਂਗੇ। ਅਤੇ ਬਹੁਤ ਸਾਡਾ ਇਹ ਅੱਜ ਸ਼ਲਾਘਾਯੋਗ ਜਿਹੜਾ ਉਹ ਹੈ ਕਰਮ ਹੈ, ਨੇਪਰੇ ਚੜ੍ਹੇ ਮਹਾਰਾਜ ਪੂਰਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ ਜੀ। ਹਾਂਜੀ, 25 ਕਬੂਤਰ ਸ਼ਾਮਿਲ ਨੇ ਹੁਣ ਸਭਾ ਚੀਜ਼ ਆਉਣ ਵਾਲੀ ਆ ਨੰਗਲ ਖੁਰਦ। ਹੈਲੋ, ਮੈਂ ਕਰ ਦਿੰਦਾ ਹੈਂਡ, ਬਾਕੀ ਤੁਹਾਨੂੰ ਅਸੀਂ ਸਾਰਾ ਹਾਲ ਦਿਖਾ ਰਹੇ ਹਾਂ ਬਾਜੀ ਦਾ ਨਾਲ ਦੀ ਨਾਲ। ਬਹੁਤ ਸੋਹਣੀ ਬਾਜੀ ਉੱਤਰੀ ਆ, ਕੋਈ ਰੌਲਾ ਨਹੀਂ ਕੋਈ ਰੱਪਾ ਨਹੀਂ। ਉਹਨਾਂ ਨੇ ਕਿਹਾ ਯਾਰ ਟਾਪ ਵਾਲੇ ਨੇ
ਮੈਂ ਤੈਨੂੰ ਤਾਈਆਂ ਕਹੀ ਜਾਂਦਾ ਤੂੰ ਕਿਹੜਾ ਕਲੀਅਰ ਤਾਂ ਕਰਵਾ ਹਾਂ ਪਰ ਜਿਹੜਾ ਰੰਗ ਦੱਸਿਆ ਮੈਂ ਰੰਗ ਦੇ ਹਿਸਾਬ ਨਾਲ ਦੱਸਿਆ ਯਾਰ ਵਿੱਚ ਬੜੂ ਫਿਰ ਉਹ ਬੈਠ ਨਹੀਂ ਕਰਾਂਗਣਾ ਹਾਂਜੀ ਸ਼ਾਮ ਦੇ 6:30 ਹੋ ਚੁੱਕੇ ਨੇ ਅਤੇ 20 ਕਬੂਤਰ ਸ਼ਾਮਲ ਨੇ ਹੁਣ ਦੇਖਦੇ ਹਾਂ 7 ਵਜੇ ਤੱਕ ਕੀ ਬਣਦਾ ਕਿੰਨੇ ਕਬੂਤਰ ਰਹਿੰਦੇ ਨੇ ਉਹ ਵਿਅਸਤ ਆ ਉਹ ਲਾਈ ਜਾਂਦਾ ਆਹੀ ਲਾਲ ਹਲਟ ਵਾਲਾ ਹੈਲੋ ਹੈਲੋ ਡੱਟਿਆ ਕਬੂਤਰ ਬੈਠੀ ਦਾ ਜੂੜ ਮਾਰੀ ਨਾ ਜਾਂਦਾ ਤੈਨਾਂ ਮਿੰਦਰੀ ਦੇ ਘਰ 'ਚ ਆ ਗਿਆ ਕਬੂਤਰ ਕਾਲਾ ਕੰਡ ਲਾ ਡੁੱਲੂ ਡੁੱਲੂ ਕਿਹੜਾ ਸੀ ਉਹ ਆ ਕੀ ਤਾਂ ਬੈਠਾ ਟੈਂਕੀ ਤੇ ਕਿਤੇ ਬੈਠਾ ਤੇਰੇ ਸਾਹਮਣੇ ਜੂੜ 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 ਵਾਲਾ ਹੈਗਾ ਜੂੜ ਵਾਲਾ ਇੱਕ ਤਾਂ ਆ ਕੀ ਤਾਂਗਾ ਠੀਕ ਹੈ ਇੱਕ ਹੈਗਾ ਬਗਲ ਪੂਛ ਵਾਲਾ ਦੋ ਬਹਿ ਗਏ ਇਹ ਕੀ ਤਾਂਗਾ ਇੱਧਰ ਵੀ ਕਬੂਤਰ ਗਿਆ ਕਿ ਮੁੱਕ ਗਿਆ ਜੀ ਆ ਬਹਿ ਗਿਆ ਬਈ ਓਏ ਹਟ ਜਾ ਬਹਿ ਗਿਆ ਓ ਚਾਂਦਨੀ ਬਣਾਈ ਲੈ ਲੜੋ ਬੈਠੀ ਮੋਰਕਾ ਮੋਰਕਾ ਬੈਂਦਾ ਰਿਹਾ ਹਾਂਜੀ ਢਾਂਗੇ ਲੱਗ ਚੁੱਕੇ ਨੇ ਨੰਗਲ ਕਲਾਂ ਤੇ ਜਿਹੜੇ ਜਿਹੜੇ ਵੀਰ ਸਾਂਝੀ ਚਾਹੀਦੇ ਨੇ ਉਹਨਾਂ ਦੇ ਨਾਮ ਸੁਣ ਲਓ ਜਾਦੀ ਮਾਨਸਾ ਮਣੀ ਖਿਆਲਾ ਬਗੇਰਾ ਅਕਲੀਆ ਸੀਪੀ ਦੁੱਲੋਵਾਲ ਕੁਲਵਿੰਦਰ ਦਿਓਣ ਸੀਰਾ ਮਹਿਰਾਜ ਨੀਟਾ ਖੁੱਡੀ ਕਲਾਂ ਅਤੇ ਜੀਵਨ ਕਲੈਰੀ ਅਮਨੀ ਘਰਾਂਗਣਾ ਜੱਸਾ ਮੀਰਪੁਰ ਆਕਾਸ਼ਦੀਪ ਭਾਵਾ ਤਾਰੀ ਬੈਣੀਆਲ ਜੀਤਾ ਮਹਿਰਾਜ ਇਹਨਾਂ ਕਬੂਤਰਾਂ ਵਿੱਚ ਸਾਂਝੀ ਹੋਈ ਹੈ ਅਤੇ ਬਾਕੀ ਬਹੁਤ ਸੋਹਣੀ ਬਾਜ਼ੀ ਕਰਾਈ ਵੀਰਾਂ ਨੇ ਬਹੁਤ ਸੋਹਣੀ ਬਾਜ਼ੀ ਹੋਈ ਆਪਣੇ ਕੋਲੋਂ ਹੀ ਲੰਗਰ ਛਕਾਇਆ ਕੋਈ ਪੈਸਾ ਨਹੀਂ ਕੱਟਿਆ ਰੋਟੀ 'ਚੋਂ ਬਾਕੀ ਸਾਰੇ ਪਿੰਡ ਦਾ ਏਕਾ ਸੀ ਬਾਜ਼ੀ ਵਿੱਚ ਬਹੁਤ ਖੂਬਸੂਰਤ ਬਾਜ਼ੀ ਹੋਈ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਬਾਜ਼ੀ ਕਰਾਈ ਅਤੇ ਜਿਨ੍ਹਾਂ ਨੇ ਇਸ ਬਾਜ਼ੀ ਵਿੱਚ ਭਾਗ ਲਿਆ ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਅਤੇ ਸ਼ੇਅਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ